کے رہ زبانی مقصدوں نے ایک دکھ پڑھ کے اسباب گریہ پیدا کیتا جائے، دوسرا بانی مجلس واسطے دعا کیتی جائے۔ میرا مالک قدم کلام زبان جس کو زیادہ تاثیر عطا فرمائے۔ تفصیلی ڈیوٹی 7 اپریل انشاءاللہ بشرط زندگی، شہید حق زہرا علامہ ناصر عباس برسی ہوگی۔ اے زبانی تمام حاضر و سن، پیغمبر مکے تو مدینے آئے، ہجرت کر کے تیسرے دن علی بادشاہ مانتا واپس کر کے پہنچے۔ پہلی اور بڑی تعمیر مدینے مسجد نبوی دی ہوئی۔ مسجد نبوی دی تعمیر تو بعد دوسری بڑی تعمیر علی بادشاہ اپنی زیر نگرانی اپنے گھر تعمیر کی، جس کا بعد نام محلہ بنو ہاشم۔ میرے مرشد علی نے پہلے 4 دیواری بنائی، اس 4 دیواری دے ایک دروازہ مسجد وچ کھلدا، اس 4 دیواری دے اندر پھر 40 گھر بنے، مین انٹری ایک اچ، اس دے اندر پھر 40 گھر۔ سہن سانجا سہن جی، ساؤنڈ پرابلم ہے جی، مہربانی اس ڈبے کی آواز میں چلو جیسی ہے قبول کرو جی۔ ان 40 گھروں کا سہن ایک ہے جی، 40 گھروں چ کوئی نکل رہی تو اس دروازے چوں، کوئی آمدی تو اس دروازے۔ مسئلے ویلے اس وڈے دروازے تے ابو الفضل عباس پارا دے دے دین پیچھے ان 40 گھروں نو جندرے لگے، مت چابیاں لگے، رون آوے تے دعا ہے انشاءاللہ انہاں گھراں دا وارث جلدی آوے۔ میں بسم اللہ کراں، تساں صبح دیو بیٹھے ہو، اسی ذاکر بدل رہے ہاں، آج رون تے سو بسم اللہ، گلہ کوئی نہیں تہاڈے تے، سختی کوئی نہیں، شام تک مجلس جاری رہ سی، کل پھر رونا ہے، پرسوں پھر رونا ہے، جمعی علی دیاں دھیاں دے رون واسطے۔ 28 رجب نوں انہاں نوں جندرے لگے، 2.5 سال بعد سیدہ دی شام فتح کر کے واپس آئی۔ مدینے دے باہر 18 بھراویں چوں اکو ملیا، پہچان نہ سکے، فضا اٹھ کے دسیا، حنفیہ منگ لے، اے زینب، اے کلثوم، اے رقیہ، بہت مہربانی جی۔ سیدہ دی ویکھیا بھرا نہیں میں پہچانیا، میری سین پھر 2 دھیاں گھر چھوڑ گئی آئی۔ سیدہ دی اس سے بڑے دروازے دے اندر داخل ہوئی، ویکھاں بیٹیاں پہچان دیا نہیں جی، مکا لیا میں ایک وین کراں، اس بڑے دروازے چ کھلو کے علی دی دھی رونی، کیونکہ جتھے عباس پارے دین دا اج کوئی نہیں، پیو دے حوصلے علی، علی دی ولی دی داخل ہوئی۔ ترتیب آئی گھراں دی، اس دیوار نال علی دے پتران دے گھر نے، اس دیوار نال علی دیاں دھیاں دے گھر، اے درمیان اس سے انسان جائے، ایتھو علی دی دھی داخل ہوئی۔ امام دا گھر نسبت دیتی جا سکدی ہے، پہلے اپنے گھروں وی دی آئی، بند بوئے ویکھے، رونی سہی لیکن حوصلے چ رہی، تے ملتان والے جدن ایتھے کھلو کے علی دی رخ کیتا، سامنے 9 بھراواں دے گھر بند ہو گئے۔ میں صدقے ہوا، کوئی اتنا احساس سے دیکھ کے اندازی دیکھی ہو، کیا بات ہے بھائی، کیا بات ہے بھائی، اپنے بوئے بند ویک کے کھلوتی رہی تے حوصلے چ رہی، ہمتنی ہو جدن ہراواں دے بوئے بند نظر آئے، پھر سیدہ دی کھلو نہ سکی، باندھی باندھی مٹی تے بہ گئی، حالت بن گئی، کنڈ ہو گئی اپنے گھران، منہ ہو گیا ہراواں دے۔ یہ جتھے سیدہ دی بیٹھی ہے ظہوراں، بالکل پیچھے کنڈ تے وہی دروازہ ہے جس گھر وچ میری سین دیاں 2 دھیاں زہرین دے بعد قرآن پیاں پڑھ دیاں، بچیاں نوں نہیں پتہ باہر سادی اماں آ گئی ہے، ہتھاں تے قرآن نے، قرآن پیاں پڑھ دیاں، میری سین آ کے مٹیاں تے انج بیٹھی، باہر دی نقشہ بن گیا، عربی میلا کالا برقع سر تے مٹیاں تے بیٹھ گئی، کنڈ اپنے گھر وال،
ਮੂੰਹ ਬੇਰਾਵਾਂ ਦੇ ਘਰ ਵੱਲ, ਇੱਕ ਇੱਕ ਬੇਰਾ ਦਾ ਬੰਦ ਬੂਹਾ ਵੇਹਦੀ ਆਈ ਤੇ ਰੋਂਦੀ ਆਈ। ਸ਼ੀਆ ਬੰਦੇ ਦੀ ਹਾਏ ਨਿਕਲ ਜਾਏਗੀ ਤੇ ਮੁਲਤਾਨ ਵਾਲਿਆ ਜਦਨ ਅੱਬਾਸ ਬੇਰਾ ਦਾ ਬੰਦ ਬੂਹਾ ਨਿਕਲਿਆ। ਲਹਿਜੇ ਨਹੀਂ ਭੁੱਲਦੇ ਮੇਰੀ ਸੈਨ ਦਾ ਵੈਣ ਉੱਚਾ ਵੈਣ, ਬੱਚੀਆਂ ਦੇ ਹੱਥਾਂ ਤੋਂ ਕੁਰਾਨ ਤੜਪ ਗਿਆ, ਵੱਡੀ ਨਿੱਕੀ ਦੇ ਮੋਢੇ ਤੇ ਹੱਥ ਰੱਖਿਆ ਦੀ ਇਹ ਬੰਦ ਘਰ ਕੁਰਾਨ ਹੀ ਲੱਗਦਾ ਏ ਜਿਵੇਂ ਬਾਹਿਰ ਬੱਚੀਆਂ ਕੁਰਾਨ ਬੰਦ ਕਰਕੇ ਰੱਖੇ ਟੁਰਦੀਆਂ ਟੁਰਦੀਆਂ ਕਿ ਉਹ ਦਰਵਾਜ਼ਾ ਖੋਲਿਆ ਜਿਹੜਾ ਚਾਲੀ ਘਰਾਂ ਦੇ ਸਹਿਨ ਖੁੱਲਾ ਏ ਜਿਹਨਾਂ ਬੰਦਿਆਂ ਦੇ ਸਹਿਨ ਚ ਨਕਸ਼ਾ ਏ ਜਿੱਥੇ ਸਾਹਮਣੇ ਕੋਈ ਜ਼ਈਫ ਏ ਜਿਹਦਾ ਮਹਿਲਾ ਦੇ ਬਾਹਰ ਜਿਹਦੇ ਵਾਲਾਂ ਚ ਖਾ ਕੇ ਬੱਚੀਆਂ ਪਹਿਲੇ ਦਰਵਾਜ਼ੇ ਖਲੋ ਕੇ ਵੇਦੀਆਂ ਰਹੀਆਂ ਖਸਤਾ ਹਾਲੀਏ ਮਹਿਲਾ ਤੇ ਕਾਲਾ ਬੁਰਕੇ ਹੱਥਾਂ ਨਾਲ ਮਿੱਟੀਆਂ ਤੇ ਲੀ ਕੇ ਮਾਰ ਕੇ ਪਈਆ ਦੀਏ ਨਹੀਂ ਭੁੱਲਦਾ ਤੇਰਾ ਭਜਦੇ ਘੋੜੇ ਤੁਲਾ ਪਹਿਲੇ ਦੋਵੇਂ ਖਲੋਤੀਆਂ ਰਹੀਆਂ ਫਿਰ ਛੋਟੀ ਖਲੋਤੀ ਰਹੀ ਵੱਡੀ ਆਪਣੇ ਦਰਵਾਜ਼ੇ ਚੋਂ ਬਾਹਰ ਨਿਕਲੀ। ਇਸ ਤੋਂ ਵੱਡੀ ਸਤਰਮੁਖ ਸਾਹਿਬ ਦੇ ਇਸ਼ਾਰਾ ਮੈਂ ਕੀ ਕਰਨਾ ਹੈ ਸਾਲ ਜਾਂ ਪੌਣੇ ਦੋ ਸਾਲ ਦੇ ਬਾਅਦ ਸੱਕੀ ਦੀ ਮਾਂ ਦੇ ਸੱਜੇ ਪਾਸੇ ਬਹਿ ਕੇ ਪਈਆ ਦੀਏ ਜ਼ਈਫਾ ਮੇਰੀ ਸੈਨਾ ਦੀਏ ਜੀ ਕਰਾਂ ਫਰਮਾਇਸ਼ ਤੇ ਮਿੱਟੀ ਤੇ ਬਾਣਾ ਮਨਾਏ ਕਿਸ ਦੀ ਫਰਮਾਇਸ਼ ਸਾਡੀ ਅੰਮਾ ਦੀ ਕਿੱਥੇ ਤੁਹਾਡੀ ਅੰਮਾ ਫਰਮਾਇ ਮਾਮਿਆਂ ਨਾਲ ਇਰਾ ਤੁਰ ਗਈ ਕਿਉਂ ਗਈ ਜੇ ਫਰਮਾਇਆ ਅੰਮਾ ਮਾਮਿਆਂ ਦਾ ਦੀਨ ਨਹੀਂ ਬਚਦਾ ਅੰਮਾ ਦੀਨ ਬਚਾਵਣ ਟੁਰ ਗਈ ਏ ਟੁਰਦੀ ਵਾਰੀ ਆ ਗਈ ਆਈ ਮੇਰਾ ਬੇਟਾ ਮੇਰੇ ਬਾਦ ਮੇਰੇ ਘਰ ਦੇ ਬੂਹੇ ਤੇ ਕਿਸੇ ਸਵਾਲੇ ਨੂੰ ਨਹੀਂ ਬਿਠਾਣਾ ਮੇਰੀ ਸੈਨਾ ਦੀ ਤੇ ਕਿਸ ਆਖਿਆ ਜੇ ਮੈਂ ਸਵਾਲੇ ਨਾ ਮੈਂ ਸਵਾਲੇ ਨਹੀਂ ਮੈਂ ਪਰਦੇ ਸਾਂ ਲਹਿਜਾ ਅੰਮਾ ਲੈ ਚਿਹਰਾ ਮੁਬਾਰਕ ਨਜ਼ਰ ਨਹੀਂ ਆ ਰਿਹਾ ਖਸਤਾ ਹਾਲੀ ਦੱਸਦੀ ਏ ਕੋਈ ਮੁਦਤਾਂ ਦੀ ਰੁੱਲੀ ਹੋਈ ਏ ਬੱਚੀਆਂ ਦੇ ਜ਼ਿਹਨ ਵਿੱਚ ਵੀ ਨਹੀਂ ਏ ਸਾਡੀ ਮਾਂ ਉਸੇ ਮੁਲਤਾਨ ਵਾਲਿਆ ਬੱਚੀਆਂ ਨੂੰ ਪਾ ਕੇ ਜਿਹਦੇ ਨਾਲ ਇੱਕ ਮਾਮਾ ਹੋਏ ਉਹ ਮਾਂ ਨਹੀਂ ਰੁੱਲੀ ਸਾਡੀ ਅੰਮਾ ਨਾਲ ਸਾਡੇ ਨੌ ਮਾਮੇ ਗਏ ਲਹਿਜਾ ਅੰਮਾ ਲੈ ਲਹਿਜਾ ਸੁਣਨ ਵਾਸਤੇ ਕਿੱਥੇ ਜੇ ਮਾਂ ਫਰਮਾਇਆ ਮਾਮਿਆਂ ਨਾਲ ਰਾਹ ਟੁਰ ਗਈ ਏ ਆ ਗਈ ਏ ਕਿਸੇ ਸਵਾਲੇ ਨਹੀਂ ਬਿਠਾਣਾ ਕਿਸ ਆਖਿਆ ਜੇ ਮੈਂ ਸਵਾਲ ਲੈਣਾ ਮੈਂ ਤੇ ਪਰਦੇਸਾਂ ਕਿੱਥੋਂ ਆਇਓ ਫਰਮਾ ਦੂਰ ਦਾ ਸਫ਼ਰ ਕੀਤਾ ਜਿਹੜਾ ਬੰਦਾ ਸ਼ੀਆ ਸ਼ੀਆ ਮਾਂ ਦੀ ਝੋਲੀ ਤੂੰ ਜਮੇ ਆਉਂਦੀ ਹਾਏ ਨਿਕਲ ਸੀ ਬੱਚੀ ਵੇ ਕਿਆ ਦੀਏ ਵਤਨ ਕਿਹੜਾ ਜੇ ਬੀਬੀਆਂ ਦੀਏ ਸ਼ਾਮ ਸ਼ਾਮ ਦੀ ਬੀਬੀ ਤੁਹਾਡਾ ਨਾਂ ਕੇ ਫਰਮਾਇ ਮੇਰਾ ਨਾਂ ਉਮਲ ਮਸਾਹਿਬ ਉਮਲ ਮਸਾਹਿਬ ਬੀਬੀ ਮਦੀਨੇ ਕਿਉਂ ਆਇਓ ਫਰਮਾਇਆ ਮੁਹੰਮਦ ਮੁਸਤਫਾ ਦਾ ਸਲਾਮ ਕਰਨਾ ਬੱਚੀਆਂ ਦੀ ਉੱਠੋ ਮੈਂ ਨਾਲ ਟੁਰਾਓ ਸਾਡੇ ਨਾਨੇ ਦੀ ਕਬਰ ਹੈ ਮੇਰੀ ਸੈਨਾ ਦੀ ਬੇਟਾ ਮੈਂ ਸਲਾਮ ਕਰ ਆਈਆਂ ਇੱਥੇ ਕਿਉਂ ਆਇਓ ਫਰਮਾਇਆ ਦਿਲ ਦੀ ਹਸਰਤ ਹੈ ਜਿਸ ਮੁਹੰਮਦ ਦੀ ਨਗਰੀ ਹੈ ਉਹਦੀ ਔਲਾਦ ਘਰ ਵੇਖਾ ਉਸਲੇ ਬੱਚੀ ਠੱਡਾ ਸਾਹ ਮਰ ਗਿਆ ਦੀਏ ਜ਼ਈਫਾ ਦੇ ਨਾਲ ਆਈਏ ਉਹਦਾ ਨਾਮ ਆ ਜਦਨ ਅੰਮਾ ਜ਼ੈਨਬ ਵਸਦੀ ਆਏ ਜਦਨ ਅੰਮਾ ਵਸਦੀ ਆਈ ਇੱਥੇ ਫਰਿਸ਼ਤੇ ਸਾਡੀਆਂ ਚੁੱਕੀਆਂ ਅਲਮੀਨ ਦੀ ਮਲਕਾ ਰਾਜ਼ੀ ਹੋਏ ਮੈਂ ਬਿਸਮਿਲਲਾ ਕਰਾਂਗੇ ਸਾਡੇ ਘਰ ਆਓ ਕਲੀਨਾ ਤੇ ਬੋਲ ਠੰਡੇ ਪਾਣੀ ਠੰਡੇ ਪਾਣੀ ਦਾ ਨਾਮ ਆਇਆ ਮੇਰੀ ਸੈਨਾ ਦੀ ਬੇਟਾ ਯਾਰਾ ਮੁਹਰਮ ਦੇ ਬਾਅਦ ਮੈਂ ਪਾਣੀ ਠੰਡੇ ਪੀਣੇ ਛੋੜ ਦਿੱਤੇ ਮੈਂ ਕਲੀਨਾ ਤੇ ਬਾਣਾ ਛੋੜ ਦਿੱਤੇ ਮੈਂ ਜਿੱਥੇ ਬਾਣੀ ਹਾਂ ਮੈਂ ਮਿੱਟੀਆਂ ਤੇ ਬਾਣੀ ਹਾਂ ਬੱਚੀਆਂ ਦੀ ਜੀ ਮਿਹਰਬਾਨੀ ਬਾਣੇ ਤੇ ਗਾਓ ਜਾਣਾ ਤੇ ਵਤਨ ਤੇ ਟੁਰ ਜਾਓ ਇੱਥੇ ਸਖਤੀ ਨਾਲ ਮਨਾਏ ਇੱਥੇ ਬਵੀਏ ਸਾਡਾ ਬਾਬਾ ਜਾਨ ਵੀ ਨਾਰਾਜ਼ ਹੋ ਮੇਰੀ ਸੈਨਾ ਦੀ ਬਾਬਾ ਕਿੱਥੇ ਜੇ ਫਰਮਾਇਆ ਜ਼ੁਹਰੈਨ ਪੜਨ ਮਸਜਿਦ ਨਬੀ ਚ ਗਏ ਹੋਏ ਆਵਣ ਵਾਲੇ ਨੇ ਜਾਂ ਆਵਣ ਤੋਂ ਪਹਿਲੇ ਉੱਠ ਜਾਓ ਨਹੀਂ ਤੇ ਬਾਬੇ ਤੁਹਾਨੂੰ ਕੁਝ ਨਹੀਂ ਆਖਣਾ ਬਾਬਾ ਸਾਡੇ ਨਾਲ ਨਾਰਾਜ਼ ਹੋ ਸੀ ਮੇਰੀ ਸੈਨਾ ਦੀ ਹੈ ਮੇਰੇ ਨਾ ਉਠਾਓ ਮੈਂ ਵਾਅਦਾ ਕਰਨੀ ਆ ਤੁਹਾਡਾ ਪਿਓ ਜਾਣੇ ਮੈਂ ਜਾਣ ਮੈਂ ਵਾਅਦਾ ਕਰਨੀ ਆ ਤੁਹਾਡਾ ਬਾਬਾ ਤੁਹਾਡੇ ਨਾਲ ਮੇਰੀ ਤਵੱਕੋ ਤੋਂ ਸੋਹਣੀ ਖੈਰਾਤ ਏ ਸਾਡੀ ਦਾਖਲੀ ਨਹੀਂ ਬਾਣੀ ਏ ਮਜਲ ਸਫਲ ਉਸ ਅੱਲਾ ਕਬੂਲ ਕਰੇ ਬੇਟਾ ਮੈਂ ਨਾ ਉਠਾਓ ਬੱਚੀਆਂ ਦੀ ਤੇ ਬਹਿਣ ਦੀ ਵਜ੍ਹਾ ਫਰਮਾ ਦੋ ਵਜ੍ਹਾ ਨੇ ਇੱਕ ਤੇ ਮੈਂ ਥੱਕੀ ਬੜੀ ਹਾਂ ਮੇਰਾ ਬੇਟਾ ਤੁਹਾਡੀਆਂ ਸੋਚਾਂ ਤੋਂ ਜ਼ਿਆਦਾ ਲੰਬੇ ਸਫ਼ਰ ਕੀਤੇ
ਮੁੱਦਤ ਹੋ ਗਈ ਏ ਜਦਨ ਮੈਂ ਉਜੜੀਆਂ, ਨਾ ਮੈਨੂੰ ਕਿਸੇ ਮਰਜ਼ੀ ਨਾਲ ਬਹਿਣ ਦਿੱਤਾ, ਨਾ ਮੈਨੂੰ ਮਰਜ਼ੀ ਨਾਲ ਖਲੋਣ ਦਿੱਤਾ। ਮੇਰਾ ਦਿਲ ਅੱਜ ਆਪਣੀ ਮਰਜ਼ੀ ਨਾਲ ਸਾਈ ਕੱਢਾ, ਨਾਲੇ ਦੂਜਾ ਮੇਰੇ ਬਹਿਣ ਦੀ ਵਜ੍ਹਾ ਏ। ਜਿੱਥੇ ਬੈਠੀ ਆ ਐਸੇ ਘਰ ਦੇ ਅੰਦਰ ਕੋਈ ਬੱਚਾ ਕੁਰਾਨ ਪੜ੍ਹਦਾ, ਏਡਾ ਸੋਹਣਾ ਤਲਾਵਤ ਕੁਰਾਨ ਦੀ ਕਰਦਾ, ਮੇਰਾ ਦਿਲ ਕੀਤਾ ਮੈਂ ਕੁਰਾਨ ਸੁਣਾ। ਬੱਚੀ ਆਦੀ ਅਸੀਂ ਪੜ੍ਹਿਆ ਕੌਣ ਕੌਣ, ਫਰਮਾਇਆ ਮੈਂ ਤੇ ਮੇਰੀ ਛੋਟੀ ਭੈਣ ਬੀਬੀ ਆਦੀ। ਛੋਟੀ ਕਿੱਥੇ ਹੀ, ਫਰਮਾਇਆ ਦਰਵਾਜ਼ੇ ਚ ਖਲੋਤੀ ਮੇਰੀ ਸਹਿਣ ਆਦੀ। ਮਾਂ ਸਦਕੇ ਕੁਰਾਨ ਕਿੱਥੋਂ ਸਿੱਖਿਆ ਜੇ, ਫਰਮਾਇਆ ਦੇਈ ਫਤਮ ਨਹੀਂ ਪਤਾ, ਲੈ ਜਾ ਸਾਡਾ ਨਹੀਂ ਸਾਡੀ ਅੰਮਾ ਦਾ ਲੈ ਜਾ। ਅਜੇ ਸਾਧੂ ਸੁਣਿਆ ਈ ਸਾਡੀ ਅੰਮਾ ਤੂੰ ਨਹੀਂ ਸੁਣਿਆ, ਫਜਾ ਦਾ ਵੇਲਾ ਆਉਂਦਾ ਈ ਜਦੋਂ ਅੰਮਾ ਪੜਦੀ ਆਈ, ਨਾਨੇ ਤੂੰ ਮੁਸੱਲਾ ਛੁੱਟਦਾ ਈ, ਸਾਡਾ ਨਾਨਾ ਸਤੂਨਾ ਦੇ ਓਲੇ ਖਲੋ ਕੇ ਸਾਡੀ ਅੰਮਾ ਦਾ ਕੁਰਾਨ। ਫਰਮਾਇਆ ਨਹੀਂ ਬੇਟਾ ਤੁਸੀਂ ਵੀ ਸੋਣਾ ਪੜਦੀਆਂ, ਉੱਠੋ ਮੈਨੂੰ ਕੁਰਾਨ ਸੁਣਾਓ। ਬੱਚੀ ਹਾਲੇ ਨਹੀਂ ਉੱਠੀ, ਕੋਸ਼ਿਸ਼ ਕਰਦੀ ਹੈ ਮੈਂ ਚਿਹਰਾ ਵੇਖਾਂ, ਅਰਬੀ ਬੁਰਕਾ ਸਰ ਤੇ ਚਿਹਰਾ ਨਜ਼ਰ ਨਹੀਂ ਆਉਂਦਾ। ਜਦੋਂ ਬੱਚੀ ਨਹੀਂ ਉੱਠੀ, ਮੇਰੀ ਸੈਣਾ ਦੀ ਤੁਸੀਂ ਸੈਯਦ ਹੋ, ਬੱਚੀ ਆਦੀ ਜੀ ਆ ਤੇ ਸੈਦਾਂ ਦੇ ਬੂਹਿਆਂ ਤੋਂ ਤੇ ਖਾਲੀ ਕੋਈ ਨਹੀਂ ਤੁਰਿਆ, ਨਾ ਮੈਂ ਖਾਣ ਮੰਗੇ ਨਾ ਮੈਂ ਲਾਣ ਮੰਗੇ, ਤੁਹਾਡੇ ਘਰ ਦੀ ਦੌਲਤ ਏ ਜਿਵੇਂ ਤੁਸੀਂ ਪੜ੍ਹਦੇ ਹੋ ਇੰਨੀ ਕੋਈ ਨਹੀਂ ਪੜ੍ਹਦੀ। ਕਿ ਮੈਂ ਯਾਦ ਕਰ ਸਾਂ ਸ਼ਾਮ ਜਾ ਕੇ ਮਦੀਨੇ ਵਾਲੇ ਸ਼ਹੀਦਾਂ ਦੇ ਗੁਜ਼ਰ ਤੋਂ ਮੈਂ ਖਾਲੀ ਆ ਗਈ। ਥੋੜ੍ਹਾ ਜਿਹਾ ਕੁਰਾਨ ਸੁਣਾਓ, ਮੈਂ ਕੋਈ ਚੋਖਾ ਕੋਈ ਨਹੀਂ ਰਹਿਣਾ, ਮੈਂ ਟੁਰ ਜਾਣਾ ਸ਼ਾਮ। ਅੱਲਾ ਜਾਣੇ ਕਿਹੜੇ ਦਰਦਾਂ ਦੇ ਨਾਲ ਆ ਲਈ ਆ, ਮਿਹਨਤ ਕੀਤੀ ਏ ਬੱਚੀ ਮਿੱਟੀ ਠੂਠੀ ਏ, ਨਿੱਕੀ ਭੈਣ ਦਾ ਪਕੜ ਲਿਆ ਆਦੀ ਟੁਰਨ ਕੁਰਾਨ ਸੁਣਾਈਏ। ਮੁੱਕ ਗਈ ਮੇਰੀ ਮਜਲਿਸ ਸੁਲਤਾਨ ਆਲਿਆ, ਸਾਕੀ ਕੌਸਰ ਦੀ ਧੀ ਮਿੱਟੀਆਂ ਤੇ ਬੈਠੀ ਰਹੀ। ਬੱਚੀਆਂ ਨੂੰ ਸੱਲਿਆਂ ਦੇ ਆ ਕੇ ਕੁਰਾਨ ਖੋਲੇ ਖੋਲੇ, ਦੁਆਨੇ ਨੇ ਪੜ੍ਹਨ ਦੁਆ ਤੋਂ ਨਹੀਂ ਹੋਇਆ, ਵੱਡੀ ਪੜ੍ਹਦੀ ਰਹੀ ਏ ਨਿੱਕੀ ਦੇ ਸਾਹਮਣੇ ਕੁਰਾਨ ਖੁੱਲਾ ਰਿਹਾ, ਅੱਖਾਂ ਵਸਦੀਆਂ ਰਹੀਆਂ ਕੁਰਾਨ ਦੇ ਵਰਗ ਉਸਦੇ ਰਹੇ। ਪਾਈਆਂ ਤਾਂ ਵੱਡੀ ਪੜ੍ਹ ਕੇ ਨਿੱਕੀ ਅਲਵੇ, ਜਦੀ ਪੜ੍ਹਨਾ ਕੁਰਾਨ ਉਸ ਕਿਤਨੀਆਂ ਮਿਹਨਤਾਂ ਕੀਤੀਆਂ। ਨਿੱਕੀ ਕੁਰਾਨ ਬੰਦ ਕਰਕੇ ਆਦੀ ਅੰਮਾ ਦੀ ਜਾਈ, ਤੂੰ ਪੜ ਮੈਂ ਤੂੰ ਨਹੀਂ ਪੜੀਦਾ, ਤੂੰ ਮਿੱਟੀਆਂ ਤੇ ਬੈਠੀ ਰਹੀ ਹੈ, ਮੈਂ ਖਲੋ ਕੇ ਵੇਖੀ ਰਹੀ ਹਾਂ, ਜ਼ੈਫਾ ਦੇ ਸਾਰੇ ਚੋਂ ਰੱਦ ਪਈ ਵਾਲੀ ਆਏ। ਟੁਰਦੇ ਟੁਰਦੇ ਆਪਣੇ ਦਰਵਾਜ਼ੇ ਦੇ ਸਾਹਮਣੇ ਕੋਈ ਗੈਰ ਮਹਰਮ ਪਰਦੇਦਾਰ ਨੂੰ ਵੇਖੇ, ਮਿੰਬਰ ਦੀ ਕਸਮ ਗੈਰ ਮਹਰਮ ਸਮਝ ਕੇ ਅਬਦੁੱਲਾ ਕੋਲੋਂ ਗੁਜ਼ਰ ਗਏ। ਉਹ ਮਾਤਮੀ ਆ ਜਦਨ ਵਾਰ ਚੁੱਪ ਕਰਕੇ ਗੁਜ਼ਰੇ, ਉਸਨੇ ਆਸਮਾਨ ਨਾਲ ਮੋਹ ਕਰਕੇ ਆ ਦੀ ਹੁਣ ਰਾਜ਼ੀ ਹੈ, ਉਹ ਤੇਰਾ ਦੀਨ ਬਚ ਗਈ ਹੈ, ਮੈਂ ਆਪਣੇ ਵੇਲੇ ਅਜਨਬੀ ਹੋ ਸਕੇ ਭਾਈ ਸਕੇ ਆ ਕਰੀ ਰਹੇ ਨੇ। ਅਬਦੁੱਲਾ ਅੰਦਰ ਦਾਖਲ ਹੋਇਆ, ਗੁੰਦੋ ਮੇ ਬੱਚੀਆਂ ਆ ਰਹੀਆਂ ਨੇ, ਬੇਟਾ ਕਲਸੂਮ ਬਾਹਰ ਕੌਣ ਹੈ? ਅਰੇ ਬਾਬਾ ਕੋਈ ਪਰਦੇਸ ਪੁੱਛਿਆ ਜੀ ਉਹਦੀ ਕੋਈ ਗੱਲ, ਬਾਬਾ ਮੰਗਣ ਵਾਲੀ ਨਹੀਂ। ਅਬਦੁੱਲਾ ਦੇ ਬੇਟਾ ਸਾਡੇ ਦਰਵਾਜ਼ੇ ਤੇ ਸਾਰੇ ਮੰਗਣ ਵਾਲੇ ਨਹੀਂ ਆਉਂਦੇ, ਬਾਜ਼ੇ ਉਹ ਸਵਾਲੀ ਆਉਂਦੇ ਜਿਹਨਾਂ ਨੂੰ ਮੰਗਣ ਦਾ ਵਾਲ ਨਹੀਂ ਆਉਂਦਾ। ਅਸੀਂ ਸੈਯਦ ਆਮ ਬਿਨ ਮੰਗੇ ਅਦਾ ਕਰਨੇ ਆ, ਨਿੱਕੀ ਬੱਚੀ ਪਿਓ ਦਾ ਦਾਮਨ ਪਕੜ ਕੇ ਆ ਰਹੀ, ਬਾਬਾ ਤੁਸੀਂ ਪੁੱਛੋ। ਪਰ ਮੈਂ ਬੇਟਾ ਗੈਰ ਮਹਰਮ ਹੈ, ਅਸੀਂ ਸੈਯਦਾਂ, ਬੱਚੀ ਹੱਥ ਬਣ ਕੇ ਦੀ ਬਾਬਾ ਉਹ ਕੰਡੇ ਸਾਡੇ ਘਰ ਪਰਦੇਦਾਰੇ, ਤੁਸੀਂ ਕੰਡ ਪਿੱਛੇ ਖਲੋ ਕੇ ਉਹਦੀ ਹਾਜ਼ਰ ਪੁੱਛੋ, ਬਾਬਾ ਅਸੀਂ ਉਹਦੀਆਂ ਗੱਲਾਂ ਸੁਣੀਆਂ ਚਾਹੀਆਂ। ਅਬਦੁੱਲਾ ਵੇ ਕਿਆ ਦਿਨ ਬੇਟਾ ਉਹਦਾ ਲੈ ਜਾ ਕਿਉਂ ਸੁਣਨੀਆਂ, ਪਿਓ ਦਾ ਹੱਥ ਪਕੜ ਗਿਆ ਦੀ ਬਾਬਾ ਤੇਰੀ ਕਸਮ ਏ ਬੋਲਦੀ ਏ, ਇੰਝ ਲੱਗਦਾ ਹੈ ਜਿਵੇਂ ਅੰਮਾ ਜ਼ੈਨਬ ਬੋਲੇ, ਉਹਦਾ ਲੈ ਜਾ ਸਾਡੀ ਅੰਮਾ ਨਾ। ਸੱਜੇ ਖੱਬੇ ਦੀਆਂ ਸਾਹਮਣੇ ਬਿਲਾਲ ਤਸ਼ਬੀਹ ਅਰਸ਼ਾਂ ਦੀ ਸ਼ਾਹਜ਼ਾਦੀ, ਕੰਡ ਮੇਰੀ ਸੈਨ ਦੀ ਘਰ ਅਲ ਕੰਡ ਵਾਲੇ ਪਾਸੇ ਵਾਰਸ ਖਲੋਤੇ ਜ਼ੈਫਾ ਜੀ ਕਰੋ, ਕਿਸੇ ਸ਼ਹਿਰ ਦੀ ਲੋੜ ਹੀ ਮਿੰਦਸ, ਬੱਚੀਆਂ ਦੀ ਮਾਂ ਘਰ ਕੋਈ ਨਹੀਂ ਜੀ, ਕਿਸੇ ਸ਼ਹਿਰ ਦੀ ਨਹੀਂ ਲੋੜ। ਫਰਮੈ ਸਾਡਾ ਦਰਵਾਜ਼ਾ ਮੰਗਣਾ ਇਬਾਦਤ, ਇਹ ਉਹ ਬੂਹਾ ਜਿੱਥੇ ਫਰਿਸ਼ਤੇ ਬੇਸ ਬਦਲ ਬਦਲ ਕੇ ਮੰਗਦੇ,
اللہ اس بوئے نو منگن دا حکم دیتا ہے میں غریب نہیں میں عرب دے رئیس اعظم جعفر طیار دا پترا ماتم دا جملہ ملتان آ لیا جے تیرے ذہن چ آ گیا جدن آکھے نہ رئیس اعظم جعفر طیار دا پترا اس لے سیداں دی ادی رئیساں دے بوئے انج بند نہیں ہوندے جیویں تواڈیاں نو جندرے لگے ہوئے نہ عبداللہ دے نے غربت تو نہیں دین پیچھے جندرے دنیاوی حوالے نال کوئی کمی نہیں مانگ فرمائے جی مہربانی جدر میں منگ دی آئی میں نے دیندہ کوئی آج منگن دا کیڑا فیدہ فرمایا نہیں میرا حکم مانگ حکم خدا آئی میری سینہ دی اچھا جی لازمی دین دیو پھر اتھے نکلو اتھے میرے سامنے ہو تسی دیو میں توڑے کل منگا ٹور کے عبداللہ سجے کھبے دیاں اتھے آ کے عبداللہ بن جعفر تیار کھلو دین عبداللہ دا منہ گیا آلی آل آلی دا منہ مٹیا دا پر میں دے لے ہون منگ میں سامنے آ گیا پہلی واری 18 بھیراواں دی زخمی مہر بھر کے جو سال چاہے والدہ چہرہ ویکھے عبداللہ دیا اکھاں بھر لان میری سہڑا دیو پتر جعفر تیار دا کچھ دے نہیں اکھاں کھول مینوں ویکھ میں کوڑا عبداللہ اکھاں گیا صدقے آواں عباس کن گئی فرمایا بازو قلم کرا گئے اکبر کن گئی فرمایا بل چھکا گئی ہے قاسم کن گئی فرمایا زندہ ہی تے لاش تے گھوڑے بھج گئے دستی آئی عالیہ پوچھ دے آئے عبداللہ اخیر پدری محبت جوش ماریا فرمایا میرے آنا محمد فرمایا چاچے جایا نسل مک گئی کیو جی جنگ کیتی نے فرمایا سونی جنگ کیتی نے آخری ویلے میرے خیمے آ کے میرے قدم دے ہاتھ لا کے تہاڈی امانت دے گئے عبداللہ دے نے کیڑی امانت جڑے ماتمی آئی پری سال چایا ہے علی دی دھی پور کے چو زخمی ہاتھ باہر کڈ کیا دیا پتر سلام دے دیا